वेद पुराण शास्त्र अनंता गीत कवित ना गाऊंगो। वेद पुराण शास्त्र अनंता गीत कवित ना गाऊंगो। वेद पुराण ने शास्त्र ने अनंता बहुत ने इन्हां दे जिहड़े विच कवित लिखे हुए ने गीत कवित ना गीत लिखे हुए ने ओह नहीं मैनू गाउण दी लोड़ नहीं है। ओह हुण गीत कवित ना गाऊंगो ओह गाउण दी लोड़ नहीं है, समझण दी लोड़ थी, कमाउण दी लोड़ थी, समझ भी ले कमा भी ले, गाउण दी हुण की लोड़ रहेगी। ये तो गा ही जांदे ने, ओह गाउण दी लोड़ नहीं सी उन्हां नूं, गाउण वास्ते नहीं बाणी हैगी, बाणी मन्नण वास्ते है, सानूं सुन वास्ते है, गाउण वास्ते नहीं बाणी है। कीर्तन दरबार, कीर्तन दरबार ये गाउण वास्ते है, तुसीं कवैये बनना ये सुन वास्ते। सब देखो गा के वह गा सकदा है जिहड़ा खुद मनदा होवे, जिन्हें समझ लिया होवे, मन लिया होवे, जिन्हें उहदे च जो ज्ञान है वह लै लिया होवे। ते जे बिना समझे तो गाउंदा फिर की है, ज्ञान बिहूणा गावै गीत भुखे मुल्लां घरे मसीत, फिर तो भुखा मुल्ला वो फिर तो रोटियां कारण तालपुर दा हो, जिन्ने रागी ने सब रोटियां कारण तालपुर दे ने। तां हुण जिन्हां ने कीर्तन दरबार कहे थे ना वो गुर विचार ते आ गए हुण आपे, छित्तर खा के आए ने। कीर्तन दरबारां दी जिन्हां ने ज़्यादा कीती है ना, हाईलाइट किए ने, वो गुर विचार ते आ गए। डबोते ना जा डबोते, कीर्तन दरबारां दे डुबे हुए हुण तरीए शब्द विचार वाली गल शुरू कर ली, डबोते ना इन्हां ने, इहदा मतलब डुब गए हो काली धार, बूढ़े काली धार च जिहड़े ने ना, जां डुब गए उन्होंने दस्या भी तुसीं डुब गए, दस्से ते ही पता लग गया डुब गए भी तुसीं डुबे होए हो, डुब गए। तरन दा सवाल तां ही आया तरीए शब्द विचार, तरन दा तां ही आए डुबे होए ने, उन्होंने कहा अभी तो डुब गए, अभी तो हाई कोर्ट भी लिख के देता सिख है नहीं, सिक्खी तो डुब गई, सिक्खी नूं नाल लै के डुब गए। ये तबले बाजे की ट्यून च डुबे ने जिवें होंदे ने ना सर्कस वाले, ऐं गोता डूंगा मारे ने तबले दे विच, राग च डुब गए, राग च डुब गए बैराग छड़ता, जिहड़ा राग च डुब गया बैराग कित्थे उत्थे। ओह रागी तां रोगी ते सारे कहे होए, राग च डुबो दिंदा, राग तां डुबोण वाली चीज़ है, इस्लाम राग ते ही खिलाफ है, राग डुबाउण वाली चीज़ है, डुबोते सारी। हुण कहिंदे ने तरीए गुर विचार, जे कहिंदे तरना गुर विचार कर लो, हुण शब्द विचार ते आ गए, हुण कहदे आ गए शब्द विचार भी इहना कोई कहड़ा धर्म अर्थ काम मोख वाला है, शब्द विचार कहड़ा इहना कोई धर्म अर्थ काम मोख वाला है। वह जिहड़ा डुबया होया माड़ा मोटा साह आउंदा ना बचण वाला, उन्हें बचना भी है नहीं इन्हों वाला सुन के शब्द विचार, डुबे हुए तो शायद कोई निकल आते बचन दे, पर जे धर्मार्थ काम मोख नू छड़ के गुरबाणी वाले चार पदार्थ ने उन्हों की आस कर दे। जे टारगेट गुरबाणी वाले धर्मार्थ काम मोख ਨੂੰ ਛੱਡ ਕੇ ਗੁਰਬਾਣੀ ਵਾਲੇ ਚਾਰ ਪਦਾਰਥਾਂ ਦਾ ਜਿੰਨਾ ਚਿਰ ਟਾਰਗੇਟ ਨਹੀਂ ਬਣਾਉਂਦੇ ਇੱਕ ਵੀ ਨਹੀਂ ਬਚਣਾ, ਜਿਹੜੇ ਡੁੱਬੇ ਹੋਏ ਨੇ ਬਾਹਰ ਆ ਕੇ ਵੀ ਮਰ ਜਾਣਗੇ, ਬਾਹਰ ਆ ਕੇ ਵੀ ਮਰ ਜਾਣਗੇ। ਡੁੱਬੇ ਹੋਏ ਬਾਹਰ ਨਿਕਲਦੇ ਸਾਰ ਮਰ ਜਾਣਗੇ ਕਿ ਬਾਹਰ ਜ਼ਹਿਰ ਖਾਣਗੇ ਨਾ, ਬਾਹਰ ਜ਼ਹਿਰ ਖਾਣਗੇ। ਪਾਣੀ 'ਚ ਡੁੱਬਿਆ ਹੋਇਆ ਕੁਛ ਟਾਈਮ ਬਾਅਦ 'ਤੇ ਬਚ ਜਾਂਦਾ ਹੁੰਦਾ, ਪਰ ਜੇ ਬਾਹਰ ਆ ਕੇ ਜ਼ਹਿਰ ਦੇ ਦੀ ਉਹਨੂੰ ਫਿਰ ਮਰ ਜਾਂਦਾ ਹੁੰਦਾ। ਇਹ ਜ਼ਹਿਰ ਦੇ ਕੇ ਮਾਰਨਗੇ ਹੁਣ ਬਾਕੀਆਂ ਨੂੰ, ਜਿਹਨੇ ਬਚਣਾ ਉਹ ਪਦਾਰਥ ਗੁਰਮਤ ਵਾਲੇ ਲੈ ਲਿਓ, ਜਿਹਨੇ ਮਰਨਾ ਉਹ ਦੂਏ।
ਉਹ ਡੁੱਬਿਆ ਵੀ ਮਰਿਆ ਹੋਇਆ, ਬਾਹਰ ਆਇਆ ਵੀ ਮਰਿਆ ਹੋਇਆ। ਅਖੰਡ ਮੰਡਲ ਨਿਰੰਕਾਰ ਮੈਂ ਅਨਹਦ ਬੇਨ ਵਜਾਵੂੰਗੋ। ਅਖੰਡ ਮੰਡਲ ਨਿਰੰਕਾਰ ਮੈਂ, ਉਹ ਕੀ ਹੈ ਅਖੰਡ ਮੰਡਲ ਨਿਰੰਕਾਰ ਦਾ ਕੀ ਹੈ? ਸੱਚ ਖੰਡ ਵਸੇ ਨਿਰੰਕਾਰ। ਅਖੰਡ, ਅਖੰਡ ਕੀ ਚੀਜ਼ ਹੈ? ਆਕਾਸ਼ ਅਖੰਡ ਹੈ। ਆਕਾਸ਼ ਨੂੰ ਕੋਈ ਕੱਟ ਕੇ ਦਿਖਾਓ, ਆਕਾਸ਼ ਦਾ ਇੱਕ ਟੁਕੜਾ ਕਰਕੇ ਕੋਈ ਲੈ ਜਾਓ ਕਿਤੇ ਨੂੰ, ਹਵਾ ਲੈ ਜਾਊਗਾ ਆਕਾਸ਼ 'ਚ ਭਰ ਕੇ, ਪਾਣੀ ਲੈ ਜਾਊਗਾ ਕਿਸੇ ਚੀਜ਼ 'ਚ ਭਰ ਕੇ। ਅੱਗ ਤਾਂ ਪਰਮੇਸ਼ਰ ਨੇ ਭਰ ਕੇ ਰੱਖੀ ਹੈ ਬਨਸਪਤੀ ਵਿੱਚ, ਲੱਕੜ 'ਚ, ਉਹ ਤਾਂ ਉਹਨੇ ਰੱਖੀ ਹੋਆ ਭਰ ਕੇ, ਲੱਕੜ ਗਿੱਲੀ 'ਚ ਪਾਣੀ ਵੀ ਭਰ ਕੇ ਰੱਖਿਆ ਹੈ। ਆਕਾਸ਼ ਭਰ ਕੇ ਲੈ ਕੇ ਜਾਵੋ, ਕੋਈ ਕਿੱਥੇ ਲੈ ਕੇ ਜਾਊਂਗੇ? ਆਕਾਸ਼ ਅਖੰਡ ਹੈ, ਬਾਕੀ ਸਭ ਖੰਡਣ ਹੈ। ਐਟਮ ਪਾਣੀ ਦਾ ਵੀ ਐਟਮ ਬਣ ਗਿਆ, ਸਾਇੰਸਦਾਨਾਂ ਨੇ ਐਟਮ ਪਾਣੀ ਦਾ ਬਣਾ ਲਿਆ, ਕੱਟ ਕੇ ਲੱਭ ਲਿਆ ਨਾ H2O। H2O ਕੀ ਹੈ? ਪਾਣੀ ਹੈ, ਉਹ ਵੀ ਲੱਭ ਲਿਆ, ਅਤੇ ਬਾਕੀ ਮੈਟਰ ਦੇ ਵੀ ਲੱਭ ਲਏ। ਆਕਾਸ਼ ਦਾ ਐਟਮ ਬਣਾ ਕੇ ਦੇਖਣਗੇ, ਆਕਾਸ਼ ਨੂੰ ਕੱਟ ਕੇ ਸਾਇੰਸਦਾਨ ਇਹਦਾ ਐਟਮ ਲੱਭਣ ਕੀ ਹੈ, ਕਾਹਦਾ ਬਣਿਆ ਹੋਇਆ? ਇਹ ਅਖੰਡ ਹੈ ਮਾਇਆ ਹੀ, ਇਹ ਅਖੰਡ ਇਹਨੂੰ ਖੰਡਣ ਕਰਕੇ ਦੱਸਣ। ਸਾਇੰਸਦਾਨ ਇਹਦਾ ਐਟਮ ਕੱਟ ਕੇ ਜਾਂ ਮੋਲੀਕੂਲ ਕੱਟ ਕੇ ਇਹ ਦੱਸਣ ਕੀ ਹੈ ਆਕਾਸ਼, ਇਹਨੂੰ ਕੱਟਣ, ਇਹ ਅਖੰਡ ਹੈ, ਇਹ ਸਰੀਰ ਹੈ ਕਰਤੇ ਦਾ, ਜੋਤ ਦਾ ਸਰੀਰ ਹੈ, ਜੋਤ ਵੀ ਅਖੰਡ ਹੈ, ਆਕਾਸ਼ ਵੀ ਅਖੰਡ ਹੈ, ਦੋਈ ਚੀਜ਼ਾਂ ਅਖੰਡ ਨੇ, ਇਹ ਦੋਹਾਂ ਦਾ ਟੁਕੜਾ ਨਹੀਂ ਕੀਤਾ ਜਾ ਸਕਦਾ। ਜਿੱਦਣ ਆਕਾਸ਼ ਨੂੰ ਖੰਡਣ ਕਰ ਲੈਣਗੇ ਸਾਇੰਸਦਾਨ, ਉੱਦਣ ਅਸੀਂ ਦੇਖਾਂਗੇ ਵੀ ਉਹ ਅਜੋ ਜੋਤ ਤਾਂ ਗਾਹਾਂ ਬੈਠੀ ਹੈ, ਪਹਿਲਾਂ ਆਕਾਸ਼ ਨਾਲੇ ਸਮਝ ਲੈਣ, ਇਹ ਤਾਂ ਆਕਾਸ਼ ਉੜਜ ਕੇ ਹੀ ਰਹੇ ਹੋਏ ਨੇ ਸਾਰੇ, ਆਕਾਸ਼ ਵਿੱਚ ਉੜਜੇ ਹੋਏ ਨੇ ਜੋ ਸਾਇੰਸਦਾਨ ਗੱਲਾਂ ਜੋਤ ਦੀਆਂ ਕਰਦੇ ਨੇ, ਜੋਤ ਤਾਂ ਜੋ ਗਾਹਾਂ ਬੈਠੀ ਹੈ ਬਹੁਤ। ਅਜੋ ਇੱਕ ਘਰ ਭਰਮ ਦਾ ਵੀ ਹੈ, ਆਕਾਸ਼ ਦੇ ਨਾਲ ਭਰਮ ਵੀ ਹੈ, ਇੱਕ ਨਿਰੰਕਾਰ ਭਰਮ ਤੇ ਗਾਹਾਂ ਜੋਤ ਹੈ। ਆਕਾਸ਼ ਤੇ ਅੱਗੇ ਭਰਮ ਹੈ, ਭਰਮ ਤੇ ਅੱਗੇ ਜੋਤ ਹੈ, ਫਿਰ ਭਰਮ ਦਾ ਟੁਕੜਾ ਕੱਟ ਕੇ ਦਿਖਾਉਣ, ਇਹ ਆਕਾਸ਼ ਦੇ ਟੁਕੜੇ ਜਿੱਦਣ ਕਰ ਲਵੇ, ਭਰਮ ਦੇ ਟੁਕੜੇ ਦਿਖਾਉਣ ਕਰਕੇ ਸਾਨੂੰ ਗੁਰਬਾਣੀ ਭਰਮ ਦੇ ਟੁਕੜੇ ਕਰ ਰਹੀ ਹੈ। ਆਕਾਸ਼ ਦੇ ਟੁਕੜਿਆਂ ਦੀ ਲੋੜ ਨਹੀਂ ਕਰਨ ਦੀ, ਆਕਾਸ਼ ਤਾਂ ਉਹਦਾ ਸਰੀਰ ਹੈ, ਭਰਮ ਦੇ ਟੁਕੜੇ ਟੁਕੜੇ ਕਰਕੇ ਕੱਢ ਰਹੀ ਹੈ। ਥੋੜ੍ਹਾ ਥੋੜ੍ਹਾ ਕਰਕੇ ਭਰਮ ਦੂਰ ਨਹੀਂ ਹੋ ਰਿਹਾ, ਭਰਮ ਕੇ ਪੜ੍ਹਦੇ ਸਤਿਗੁਰ ਪੜ੍ਹਦੇ ਬਹੁ ਬਚਨ ਹੈ, ਕੱਟ ਕੱਟ ਕੇ ਕੱਢ ਰਹੀ ਹੈ, ਭਰਮ ਕੱਟ ਨਹੀਂ ਰਹੀ। ਕਾਟੀ ਸਿਲਕ ਭਰਮ ਕੀ, ਭਰਮ ਦੀ ਓਪਰੇਸ਼ਨ ਕਰਦੇ ਨੇ ਡਾਕਟਰ, ਜਿੱਦਣ ਭਰਮ ਦਾ ਓਪਰੇਸ਼ਨ ਕਰਤਾ ਡਾਕਟਰਾਂ ਨੇ ਨਾ, ਉੱਧਰ ਦੇਖਾਂਗੇ ਡਾਕਟਰੀ ਇਹਨਾਂ ਦੀ, ਹਾਲੇ ਤਾਂ ਥੱਲੇ ਹੀ ਨੇ ਬਹੁਤ, ਹਾਲ ਤਾਂ ਪਾਣੀ ਤੋਂ ਥੱਲੇ ਥੱਲੇ ਹੀ ਬੈਠੇ ਨੇ। ਉੱਧਰ ਅਜੋ ਕਈ ਘਰ ਕਹਾਂ ਪਏ ਨੇ ਇਹਨਾਂ 'ਤੇ, ਇਹਨਾਂ ਦੀ ਬੁੱਧੀ ਨਹੀਂ ਉੱਥੇ ਜਾ ਸਕਦੀ, ਇਹ ਥੱਲੇ ਹੀ ਬੈਠੇ ਨੇ ਅੱਜ ਬਹੁਤ। ਹਾਂਜੀ, ਅਖੰਡ ਮੰਡਲ ਨਿਰੰਕਾਰ ਮੈਂ ਅਨਹਦ ਬੇਨ ਵਜਾਵੂੰਗੋ। ਅਖੰਡ ਮੰਡਲ ਨਿਰੰਕਾਰ ਮੈਂ, ਇਹ ਨਿਰੰਕਾਰ ਦਾ ਜਗ੍ਹਾ ਹੈ, ਜਿਹੜਾ ਆਕਾਸ਼ ਹੈ ਨਾ, ਨਿਰਾਕਾਰ ਦਾ ਘਰ ਹੈ। ਅਖੰਡ ਮੰਡਲ ਨਿਰੰਕਾਰ ਮੈਂ, ਨਿਰੰਕਾਰ ਆਕਾਸ਼ ਨਿਰਾਕਾਰ ਹੀ ਹੈ, ਤਾਂ ਹੀ ਤਾਂ ਇਹਦਾ ਐਟਮ ਨਹੀਂ ਲੱਭਣਾ ਇਹਨਾਂ ਨੂੰ। ਆਕਾਸ਼ ਨਿਰਾਕਾਰ ਹੀ ਹੈ, ਉੱਥੇ ਆਕਾਰ ਖਤਮ, ਆਕਾਰ ਪਾਣੀ ਹਵਾ ਤੋਂ ਹੀ ਬਣੂਗਾ ਆਕਾਰ, ਆ ਕੇ ਆਕਾਰ ਹਵਾ 'ਚ ਆ ਕੇ ਬਣਦਾ ਜਾਂ ਪਾਣੀ 'ਚ ਬਣਦਾ, ਫਿਰ ਹਵਾ ਤਾਂ ਜਾਏ ਜੇ ਤੁਸੀਂ ਬਣਾ ਲਓਗੇ ਉਹੀ ਜਿਹੀ ਬਣ ਜਾਂਦੀ ਹੈ। ਹਵਾ ਵੀ ਮਹਿਸੂਸ ਹੀ ਹੁੰਦੀ ਹੈ ਸਾਨੂੰ ਲੱਗਦੀ,
हवा की होंद है, पानी की होंद है, आकाश भी है, आकाश मनते नहीं साइंसदान। आकाश जाके निराकार आ गया, उत्ते आकार खत्म हो गया। निराकार में अनहद बेन बजावूंगो, अनहद बेन बजावूंगो, हवा तो उपर उठ गए, हवा तक माया, हवा तो उपर माया नहीं है, हवा तो उपर निरंकार का देश है। निरंकार के देश जाए ता सुखल है महल, महल का दे महल की है, महले ता आकाश है। महल का मतलब जरा हिलदा नहीं हिलदा, जो ना हलदा, जो महल नैगेटिव है, हलना हिलना होंदा, थिर है आकाश खड़ा है, ये नहीं हिलदा, बाकी सब कुछ आकाश च हिलदा, आकाश च हिलदा, बाकी सब कुछ माया। हवाई डोलती आकाश च, आकाश जो खड़ा है तां तू ही चीज डोलती महसूस होंदी है। आकाश का ना ही महल है, महल दे विच कौन है, महल दे विच आप है, हो महल दे विच ज्योत स्वरूपी है, ज्योत स्वरूपी ओ महल ओ ओ इदे आकाश दे विच है रहो पर। हाँ जी, अखंड मंडल निरंकार मह अनहद बेन बजावूंगो, अखंड मंडल है आकाश, मंडल का मतलब गोल, जिते निगाह मारते हैं सब गोल है, लगता ना आकाश धरती नूं मिलिया होया, गोले है, ये अनहद बेन बजावोंगो, ये बोलू जाके हिरदे च बोलता है, जाके हिरदा आकाश है, काशी ते तो ना उपज है, उत्तों भी बजती है राम बेन, राम बेन कितने बजती है, आकाश इतने बजती है राम बेन, अनहद बेन बजावोंगो, सवे घट राम बोलता, कितने बोलता है, उत्थे ही बोलता है, जिते जिते हिरदे च राम बोलता है, वह कितों बोलता है, उत्ते हवा नहीं है, हवा नहीं होंदी उहदी आवाज़ च, अनहद बेन है, अनहद बेन होंदा जिहड़ी आवाज़ च हवा नहीं, वह अनहद होंदी है, अनहद है जिते टकरा तो बिना आवाज़ पैदा होंदी, अनहद बेन कहिंदे ने उहनूं, कन्नां नूं नहीं सुणदी उह बेन, जिहड़ी बेन कन्नां नूं नहीं सुणदी अनहद बेन हुंदी है। अखंड मंडल निरंकार मह, निरंकार मह अनहद बेन बजावूंगो, शब्द दे विच समा के अनहद बेन बजाउणी है, जब शब्द च समा गया ना, सुरत सुरत शब्द जद विच इक होगी लीन होगी, फिर अनहद बेन प्रगट होनी है, फिर तुरकी बाणी प्रगट होनी है, ता गुरबाणी उन्हें पहला तो अंदरे बजनी है, लिखनी है, फिर उन्हें बोलने की तो लोड़ ही नहीं, लिख के देती बेन तो वे अंदरे बजी है, सोझी तो उन्होंने अंदर आई है, उन्होंने की लोड़ थी गाने की या लिख लिखती उन्हें, तू गल है बैरागी उन्हें आप अनहद बेन सुनी है, उन्होंने अनहद बेन सुनी है, जिहड़ी उन्हू सुनी है अनहद अनहद बेन पुनीत चीज है, सुनते पुनीत, जिहड़ी निरंकार दे देश चो आई है वह तो पुनीत चीज है, जो सुनी गई पुनीत है, सुनते पुनीत कहते पवित्र, जो बोली गई है पवित्र है, आ बाणी पवित्र है, गुरबाणी पवित्र है, तुरकी बाणी पुनीत है, अनहद बाणी जिहड़ी है, अनहद बाणी गुर शब्द जाणी, आ जिहड़ा गुर शब्द है ना, ये तो अनहद बाणी पिछे है, इतों पता लगे भी वह ये तो भी पिछे है, जो ये वो जो पैदा हुई हुई है, वो बाणी गुरु है, अनहद बाणी गुर शब्दी जानी, हर राम हर रस भोगो, कहे नानक प्रभ आप मिलिया करण करण जोगो, वो अनहद बेन बजावों को कह रहे हैं।
हाँ जी बैरागी राम है गामूंगो बैरागी है उदो आ इत्थे आके बैराग है पर इहदा राग च लिखा है शब्द तां उह कहिंदा बैरागी है शब्द राग विच है शब्द तां राग विच है उह बैरागी है बैरागी राम है गामूंगो ਗਾਉਣ ਵਾਲੇ ਦਾ ਵੈਰਾਗੀ ਹੈ ਫਿਰ ਗਾਉਂਦਾ ਰਾਗ ਚ ਵੈਰਾਗੀ ਰਾਮ ਹੀ ਗਾਵੂੰਗਾ ਗੱਲ ਵੈਰਾਗ ਪੈਦਾ ਕਰਨ ਵਾਲੀ ਹੈ ਰਾਗ ਤਾਂ ਹਵਾ ਮਾਇਆ ਹੈ ਰਾਗ ਤਾਂ ਹਵਾ ਹਵਾ ਹੀ ਹੈ ਗਿਆਨ ਵੈਰਾਗ ਹੈ ਜੋ ਵਿੱਚ ਚੀਜ਼ ਪਾਈ ਹੈ ਉਹ ਵੈਰਾਗ ਹੈ ਜੋ ਧਿਆਨ ਖਿੱਚਣ ਵਾਸਤੇ ਰਾਗ ਦਿੱਤਾ ਉਹਨੂੰ ਤਾਂ ਕਿ ਸੁਣ ਲਵੇ ਅਗਲਾ ਠੱਗੀ ਮਾਰੀ ਹੈ ਐਸੀ ਸੁਰ ਵਿੱਚ ਗਾਇਆ ਹੈ ਵੈਰਾਗ ਗਾਇਆ ਵੈਰਾਗ ਹੈ ਗਾਇਆ ਨਹੀਂ ਰਾਗ ਹੈ ਦਿੱਤਾ ਵੈਰਾਗ ਹੈ ਰਾਗ 'ਚ ਪਾ ਕੇ ਦਿੱਤਾ ਪੁੜੀਆ ਰਾਗ ਦੀ ਬੰਨੀ ਹੈ ਵਿੱਚ ਵੈਰਾਗ ਹੈ ਦਵਾਈ ਵੈਰਾਗ ਹੈ ਜੋ ਵਿੱਚ ਦਵਾਈ ਹੈ ਵੈਰਾਗ ਹੈ ਜੋ ਸੁਣ ਨੂੰ ਮਿਲਿਆ ਉਹ ਰਾਗ ਹੈ ਜੋ ਸੁਣ ਨੂੰ ਮਿਲਿਆ ਉਹ ਰਾਗ ਹੈ ਜੋ ਸਮਝਣ ਨੂੰ ਮਿਲਿਆ ਉਹ ਵੈਰਾਗ ਹੈ ਅਤੇ ਉਹਨੇ ਰਾਗ ਦਿੱਤਾ ਵੈਰਾਗ ਦਿੱਤਾ ਦਿੱਤਾ ਵੈਰਾਗ ਬਾਲਾ ਜਿਹੜਾ ਹੈ ਨਾ ਪੁੜੀਆ ਕਾਗਜ਼ ਉਹ ਹੀ ਰਾਗ ਦਾ ਉਹ ਤਾਂ ਕਾਗਜ਼ ਪੁੜੀਆ ਕਾਗਜ਼ ਤਾਂ ਨਹੀਂ ਖਾਣਾ ਖਾਣੀ ਤਾਂ ਦਵਾਈ ਹੈ ਪਰ ਰਾਗ ਦਾ ਇੰਨਾ ਹੀ ਅਸਰ ਹੈ ਸਾਡਾ ਇੰਨਾ ਮਤਲਬ ਹੈ ਜਿਵੇਂ ਕਾਗਜ਼ ਦੀ ਪੁੜੀ ਦੇ ਵਿੱਚ ਦਵਾਈ ਪਾ ਕੇ ਦਿੱਤੀ ਹੈ ਦਵਾਈ ਖਾ ਲਈ ਕਾਗਜ਼ ਸੁੱਟਤਾ ਇਹ ਰਾਗ ਤਾਂ ਸਿੱਟਣ ਵਾਲੀ ਚੀਜ਼ ਹੈ ਰਾਗ ਦਾ ਮਤਲਬ ਨਹੀਂ ਸਾਡੇ ਨਾਲ ਹੈਗਾ ਉਹ ਤਾਂ ਐਵੇਂ ਠੱਗੀ ਸੀ ਦੇਖਣ ਨੂੰ ਦੇਖਾ ਨਾ ਉਤਲੇ ਜਿਹੜੀ ਪੈਕਿੰਗ ਹੈ ਕਿੰਨੀ ਵਧੀਆ ਹੁੰਦੀ ਹੈ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ ਜਾਂ ਵਿੱਚੋਂ ਖਾ ਲਈ ਦੀ ਚੀਜ਼ ਉਹ ਸੁੱਟਦੀ ਦੀ ਪਰ ਪੈਕਿੰਗ ਤਾਂ ਕਾਫੀ ਮਹਿੰਗੀ ਹੁੰਦੀ ਹੈ ਪੈਕਿੰਗ ਮਹਿੰਗੀ ਦੇਖ ਕੇ ਖਾਣ ਨੂੰ ਜੀ ਕਰਦਾ ਉਹਨੂੰ ਪੈਕਿੰਗ ਵਧੀਆ ਹੋਵੇ ਚੀਜ਼ ਵਿਕਦੀ ਹੈ ਉਹ ਰਾਗ ਵਧੀਆ ਹੋਵੇ ਚੀਜ਼ ਵਿਕਦੀ ਹੈ ਪਰ ਖਾਣੀ ਨਾ ਵਿਜਲੀ ਉਹ ਚੀਜ਼ ਹੈ ਜੋ ਵਿੱਚ ਹੈ ਪੈਕਿੰਗ ਥੋੜ੍ਹੀ ਖਾਣੀ ਹੈ ਉਹ ਇਹ ਤਾਂ ਪੈਕਿੰਗ ਹੈ ਰਾਗ ਤਾਂ ਉਹ ਤਾਂ ਦਵਾਈ ਮਿੱਠੀ ਕਰਤੀ ਖਾਣ ਨੂੰ ਅੰਦਰ ਚਲੀ ਗਈ ਦਵਾਈ ਨੇ ਅਸਰ ਕਰਨਾ ਦਵਾਈ ਕੌੜੀ ਹੈ ਬਹੁਤ ਜ਼ਿਆਦਾ ਨਾਮ ਉਹ ਨਹੀਂ ਸੀ ਖਾਂਦੇ ਇੱਦਾਂ ਲੈਂਦੇ ਜੇ ਐਂ ਗੱਲਾਂ ਨਾ ਦਈਏ ਫਿਰ ਨਹੀਂ ਲੈਂਦੇ ਰਾਗ 'ਚ ਇੱਕ ਵਾਰ ਗਬੜ ਗਬੜ ਕਰਕੇ ਖਾ ਜਾਂਦੇ ਨੇ ਪਿੱਛੋਂ ਪਤਾ ਲੱਗਦਾ ਕੀ ਖਾ ਲਿਆ ਇਸ ਕਰਕੇ ਉਹ ਰਾਗ ਦਾ ਅਸਰ ਨਹੀਂ ਹੋਇਆ ਹਜ਼ਮ ਨਹੀਂ ਕੀਤੀ ਦਵਾਈ ਸੁਣ ਲਈ ਸਾਰਿਆਂ ਨੇ ਸੁਣ ਲਈ ਰਾਗ ਨਾਲ ਸਾਰਿਆਂ ਨੇ ਲਾਲਚ ਨਾਲ ਹੁਣ ਅੰਦਰ ਕਲਵੱਟ ਪਾ ਦਿੱਤਾ ਹੁਣ ਹਜ਼ਮ ਨਹੀਂ ਹੁੰਦੀ ਸਾਰਿਆਂ ਦੇ ਯਾਦਾਂ ਕਰਨਗੇ ਉਲਟੀ ਸਿੱਖੀ ਦੇਣਗੇ ਛੱਡ ਇਹ ਕਰਨੀ ਪਊ ਹਜ਼ਮ ਯਾਦਾਂ ਉਲਟੀ ਕਰ ਦੇਣਗੇ ਸਿੱਖੀ ਦੇਣਗੇ ਛੱਡ ਹੱਥ ਖੜ੍ਹੇ ਕਰਕੇ ਹਲਕ 'ਚ ਪਾ ਕੇ ਦੋ ਉਂਗਲੀਆਂ ਉਲਟੀ ਕਰ ਦੇਣਗੇ ਜਾਂ ਸਿੱਖੀ ਛੱਡ ਦੇਣਗੇ ਜਾਂ ਹਜ਼ਮ ਕਰਨੀ ਪਊਗੀ ਜਾਂ ਰਾਗ ਸੁਣਨਾ ਹੀ ਛੱਡ ਦੇਣਗੇ ਗਾਹਾਂ ਨੂੰ ਫਿਰ ਤੋਬਾ ਗੁਰਦੁਆਰੇ ਜਾਣਾ ਨਹੀਂ ਇਹ ਸੁਣਨਾ ਹੀ ਨਹੀਂ ਇਹ ਸੁਣਨਾ ਇਹ ਤਾਂ ਕੀਰਤਨ ਦਰਬਾਰ ਜਾਣਾ ਹੀ ਛੱਡ ਦੇਣਗੇ ਬਾਜੇ ਗਲ 'ਚ ਪਾਉਣਾ ਹੀ ਛੱਡ ਦੇਣਗੇ ਭੁੱਲੇ ਜਾਣਗੇ ਗਾਉਣਾ ਇਹ ਨਾ ਕੋਈ ਗਾਵੇ ਨਾ ਕੋਈ ਸੁਣੇ ਜਿਹੜਾ ਸੁਣੂਗਾ ਉਹਨੂੰ ਫਿਰ ਲੋਕ ਘੜੀਸਣਗੇ ਵੀ ਸੁਣਦੇ ਹੋ ਆਹ ਕਰਦੇ ਹੋ ਆ ਇਹ ਕੀ ਹੋਏ ਹਾਲ ਤਾਂ ਕੋਈ ਪੁੱਛਣ ਵਾਲਾ ਹੀ ਨਹੀਂ ਸੀ ਕੀਰਤਨ ਕਰਨ ਵਾਲਿਆਂ ਦੇ ਵੀ ਨੋਟ ਵਰਸਦੇ ਅਤੇ ਉਹਨਾਂ ਨੂੰ ਵੀ ਜਿਹੜੇ ਕੀਰਤਨ ਕਰਾਉਂਦੇ ਤੇ ਉਹਨਾਂ ਨੂੰ ਵੀ ਲੋਕ ਬਹੁਤ ਇੱਜ਼ਤ ਕਰਦੇ ਤੇ ਬਈ ਵਾਹ ਬਈ ਵਾਹ ਇਹਨਾਂ ਨੇ ਤਾਂ ਬਹੁਤ ਵਧੀਆ ਕੰਮ ਕਰਦੇ ਨੇ ਚਾਹੇ ਰਾਗੀਆਂ ਨੂੰ ਲੱਖ ਰੁਪਈਆ ਕਰਕੇ 40,000 ਰੱਬ ਲੈਂਦੇ ਹੁਣ 60-40 ਦੀ ਰੇਸ਼ੋ ਹੋਵੇ ਚਾਹੇ ਪ੍ਰਬੰਧਕਾਂ ਦੀ 40-60 ਦੀ ਰੇਸ਼ੋ ਨਾ ਹੋਵੇ ਗੁਰਦੁਆਰੇ ਤੋਂ ਤਾਂ ਸੰਗਤ ਤੋਂ ਪੈਸੇ ਲੱਖ ਰੁਪਈਆ ਲੈਣਾ ਉਹਨੂੰ 60 ਦੇਣਾ 40 ਪ੍ਰਬੰਧਕਾਂ ਦੇ ਬਿਜ਼ਨਸ ਹੈ ਨਾ ਕਮਿਸ਼ਨ ਤਾਂ ਲੈਣਾ ਹੀ ਆ ਉਹਨਾਂ ਨੇ ਸੰਤਾਂ ਤੋਂ ਵੀ ਲੈਂਦੇ ਰਹੇ ਨੇ ਬਾਹਰਲੇ ਲੋਕ ਕਮਿਸ਼ਨ ਸਭ ਨੂੰ ਪਤਾ ਲੱਗ ਗਿਆ ਹੁਣ
मार्केट इन्हां दी खराब हो गई, मार्केट भी खराब हुई इन्हां दी। हाँ जी, शब्द अतीत अनाहत राता आ कुल के घर जाऊंगो। शब्द अतीत, शब्द अतीत जिहड़ा शब्द है ਉਹ ਅਤੀਤ ਹੈ, ਪਿੱਛੇ ਹੈ। ਉਹ ਅਤੀਤ ਲਫ਼ਜ਼ ਹੈ ਜਿਹੜਾ ਕੱਲ੍ਹ ਕਹਿੰਦੇ ਸੀ, ਇਹ ਤਾਂ ਅਤੀਤ ਸ਼ਬਦ ਹੈ, ਇਹ ਸਾਡੇ ਕੋਲ ਆਦਿ ਸ਼ਬਦ ਹੈ। ਜਿਹੜਾ ਓਰੀਜਨਲ ਸ਼ਬਦ ਹੈ ਨਾ ਉਹ ਤਾਂ ਹੈ ਉਹ ਨਹੀਂ, ਇਹਨਾਂ ਨੂੰ ਕਿਹੜਾ ਪਤਾ ਵੀ ਸ਼ਬਦ ਕੀ ਵਰਤਣਾ, ਉਹਨਾਂ ਨੂੰ ਕਿਹੜਾ ਪਤਾ ਵੀ ਲਫ਼ਜ਼ ਨੂੰ ਕੀ ਵਰਤੀਏ ਫਸੇ ਹੋਇਆਂ ਨੂੰ। ਸ਼ਬਦ ਅਤੀਤ, ਸ਼ਬਦ ਹੈ ਅਤੀਤ, ਓਰੀਜਨਲ ਗੱਲ ਕਰਤਾ, ਓਰੀਜਨਲ ਤਾਂ ਅੰਗਰੇਜ਼ੀ ਦਾ ਲਫ਼ਜ਼ ਹੈ, ਉਹ ਤਾਂ ਸਾਡੀ ਉਹ ਸਾਡੀ ਡਿਕਸ਼ਨਰੀ ਜਿਹਾ ਨਹੀਂ ਉਹ ਤਾਂ। ਇਹ ਜਿਹੜੇ ਹੁਣ ਪਰੇਸ਼ਾਨ ਹੋਏ ਨੇ ਨਾ ਲੋਕ, ਇਹ ਫਰਦਨ ਭੱਜੇ ਵੀ ਹੁਣ ਕੀ ਕਰੀਏ, ਉਹ ਜਿਵੇਂ ਅੱਗ ਲੱਗ ਜਾਂਦੀ ਹੈ ਨਾ, ਲੱਗ ਗਈ ਮੰਦਰ ਦੁਆਰ ਕੋ, ਅਬ ਕਿਆ ਕਾਢਿਆ ਜਾਏ, ਹੁਣ ਕੱਢਣ ਕੀ ਚਾਰ, ਅੱਗ ਤਾਂ ਦੁਆਰੇ 'ਤੇ ਵੀ ਬੂਹੇ 'ਤੇ ਅੱਗ ਪੈ ਗਈ, ਹੁਣ ਦੇਖਦੇ ਨੇ ਵੀ ਇਹ ਤਾਂ ਅੱਗ ਪੈ ਗਈ ਸਾਨੂੰ ਸਾਰਿਆਂ ਨੂੰ, ਕੱਢੀਏ ਕੀ ਹੈ, ਜੇ ਨਿਕਲਣਾ ਕੀ ਹੈ ਸਾਡੇ 'ਚੋਂ, ਕੁਛ ਨਹੀਂ ਨਿਕਲਣਾ, ਸਭ ਸੜ ਜਾਣਾ, ਬਚਾ ਹੋ ਰਿਹਾ, ਅੱਗ ਜੋ ਪੈ ਗਈ ਸਾਰੇ ਪਾਸੇ, ਪਾਣੀ ਰੱਖਿਆ ਸੀ, ਪਾਣੀ ਨੂੰ ਅੱਗ ਜਾ ਪਈ, ਜਾਂ ਪਾਣੀ ਨੂੰ ਅੱਗ ਪੈ ਜਾਏ ਜਿਹੜੀ, ਬੁਝੂ ਕਾਹਦੇ ਨਾਲ, ਜਿਹੜੀ ਪਾਣੀ ਨੂੰ ਅੱਗ ਪੈ ਗਈ ਉਹ ਬੁਝੂ ਕਾਹਦੇ ਨਾਲ, ਇਹ ਪਾਣੀ ਨੂੰ ਅੱਗ ਪਈ ਹੈ, ਬ੍ਰਹਮਗਨ ਪਾਣੀ ਨੂੰ ਪੈ ਜਾਂਦੀ ਅੱਗ। ਆਹ ਜਿਹੜਾ ਪਾਣੀ ਹੈ ਨਾ, ਇਹ ਵੀ ਅੱਗੇ ਹੈ, ਅਗਰ ਸਾਗਰ ਹੈ, ਇਹਨੂੰ ਅੱਗ ਪੈ ਜਾਂਦੀ ਹੈ, ਆਕਸੀਜਨ ਹਾਈਡਰੋਜਨ ਅੱਡ ਅੱਡ ਕਰਕੇ ਫਲੇਮ ਲਾ ਦਿਓ, ਆਪੇ ਚੜ੍ਹ ਜੂ ਸਾਰੇ, ਅੱਡ ਅੱਡ ਕਰ ਦਿੰਦੀ ਹੈ ਆਕਸੀਜਨ ਹਾਈਡਰੋਜਨ ਨੂੰ, ਇਹ ਅੱਡ ਹੁੰਦੇ ਨੇ ਨਾ, ਜਾਂ ਤਾਰ ਖਿੱਚਦਾ ਸੂਤ, ਦੋਵੇਂ ਅੱਡ ਅੱਡ ਹੋ ਜਾਂਦੀਆਂ ਨੇ, ਬਸ ਇੱਕ ਵਾਰ ਜਲੀ ਫਿਰ ਕੌਣ ਭਜਾ ਦੂ, ਹਾਈਡਰੋਜਨ ਜਲਣ ਵਾਲੀ ਚੀਜ਼ ਆ, ਉਸ ਜਲਣ ਵਾਲੀ ਚੀਜ਼ ਤਾਂ ਦੋਵਾਂ ਦਾ ਮੇਲ ਹੈ। ਹਾਂਜੀ, ਸ਼ਬਦ ਅਤੀਤ ਅਨਾਹਤ ਰਾਤਾ, ਸ਼ਬਦ ਅਤੀਤ ਅਨਾਹਤ ਰਾਤਾ, ਸ਼ਬਦ ਹੈ ਅਤੀਤ ਜਿਹੜਾ, ਉਹ ਸ਼ਬਦ ਹੈ ਨਾ ਤੁਰਕੀ ਬਾਣੀ ਓਰੀਜਨਲ, ਉਹ ਸ਼ਬਦ ਹੈ, ਆਹ ਡੁਪਲੀਕੇਟ ਦੂਆ ਰੂਪ ਹੈ ਉਹਦਾ, ਡੁਪਲੀਕੇਟ ਤਾਂ ਨਹੀਂ ਉਹਦਾ ਰੂਪ ਹੈ, ਡੁਪਲੀਕੇਟ ਜਾਲੀ ਹੁੰਦਾ, ਜਾਲੀ ਨਹੀਂ ਹੈ, ਅਸਲੀ ਹੈ ਵੀ। ਇਹ ਸਾਡੇ ਵਾਸਤੇ ਇਹੋ ਜਿਹੀ, ਅਸੀਂ ਇਹੋ ਜਿਹਾ ਹੀ ਹਾਲੇ ਇਹ ਸ਼ਬਦ ਨਾਲੇ ਕੰਨਾਂ 'ਤੇ ਸੁਣ ਕੇ ਹੀ ਅਸੀਂ ਗਾਹਾਂ ਵਧਾਂਗੇ, ਬਿਨਾਂ ਕੰਨਾਂ 'ਤੇ ਸੁਣਨ ਵਾਲੀ ਅਵਸਥਾ ਜੋ ਸਾਡੀ ਹੋਈ ਨਹੀਂ, ਹਾਲੇ ਇਹੀ ਓਰੀਜਨਲ ਹੈ ਸਾਡੇ ਕੋਲ, ਸਾਡੇ ਵਾਸਤੇ ਹਾਲੇ ਇਹੀ ਓਰੀਜਨਲ ਹੈ ਸ਼ਬਦ, ਅਸਲ ਦੇ ਵਿੱਚ ਓਰੀਜਨਲ ਉਹ ਹੈ ਜੋ ਤੁਰਕੀ ਬਾਣੀ ਹੈ। ਸ਼ਬਦ ਅਤੀਤ ਅਨਾਹਤ ਰਾਤਾ, ਅਨਾਹਤ ਰਾਤਾ ਜਿਹੜਾ ਸ਼ਬਦ ਅਤੀਤ ਨਾਲ ਜੁੜ ਗਿਆ ਉਹ ਅਨਾਹਤ ਰਾਤਾ। ਅਨਾਹਤ ਰਾਤਾ ਕੀ ਹੈ, ਅਨਾਹਤ ਕੌਣ ਹੈ, ਸਰਬ ਵਿਆਪੀ ਨੂੰ ਅਨਾਹਤ ਕਹਿੰਦੇ ਨੇ, ਜਿਹਦੀ ਕੋਈ ਹੱਦ ਬੰਨਾ ਨਹੀਂ, ਜਿਹਦੀ ਕੋਈ ਬਾਉਂਡਰੀ ਨਹੀਂ, ਅਨਾਹਤ ਹੈ, ਅਨਹਦ ਅਨਾਹਤ ਨਹੀਂ, ਹੱਦ ਹੈ ਕਿਤੇ ਉਹਦੀ, ਸਰਬ ਵਿਆਪੀ ਅਨਾਹਤ ਰਾਤਾ ਜਿਹੜਾ ਅਤੀਤ ਸ਼ਬਦ ਨਾਲ ਜੁੜ ਗਿਆ ਨਾ ਤੁਰਕੀ ਬਾਣੀ ਨਾਲ, ਉਹ ਸਰਬ ਵਿਆਪੀ ਹੋ ਗਿਆ, ਤਾਂ ਸਰਬ ਵਿਆਪੀ ਹੋ ਗਿਆ ਫਿਰ, ਉਹ ਤਾਂ ਬਾਉਂਡਰੀ ਲੈਸ ਹੋ ਗਿਆ, ਉਹ ਤਾਂ ਬਾਉਂਡਰੀ ਨਹੀਂ ਕੋਈ, ਜਿਹਦੀ ਕੋਈ ਬਾਉਂਡਰੀ ਨਹੀਂ ਉਹਦਾ ਕੋਈ ਧਰਮ ਨਹੀਂ ਸੰਸਾਰ 'ਚ, ਉਹਦਾ ਇੱਕੋ ਹੀ ਧਰਮ ਹੈ ਸਾਰਿਆਂ ਵਾਸਤੇ, ਉਹ ਨਾ ਹਿੰਦੂ ਹੈ ਨਾ ਮੁਸਲਮਾਨ ਹੈ, ਨਾ ਈਸਾਈ ਆ ਨਾ ਬੋਧੀ ਹੈ, ਸਿੱਖ ਕੋਈ ਧਰਮ ਨਹੀਂ, ਸਿੱਖਿਆ ਲੈਣ ਵਾਲਾ ਸਿੱਖ ਹੈ, ਇਹ ਧਰਮ ਨਹੀਂ ਸਟੂਡੈਂਟ ਹੈ, ਸਿੱਖ ਦਾ ਮਤਲਬ ਸਟੂਡੈਂਟ ਹੈ, ਸਾਰੇ ਸਟੂਡੈਂਟ ਨੇ, ਕੋਈ ਕਿਸੇ ਦੀ ਸਿੱਖਿਆ ਲੈ ਰਹੇ, ਕੋਈ ਕਿਸੇ ਦੀ ਸਿੱਖਿਆ ਰਹੇ ਨੇ, ਕੋਈ ਇਸਲਾਮ ਧਰਮ ਦਾ ਸਿੱਖ ਹੈ, ਉਹ ਤਾਂ ਸਿੱਖਿਆਰਥੀ ਤਾਂ ਸਾਰੇ ਹੀ ਨੇ, ਸਿੱਖ ਦਾ ਤਾਂ, ਸਿੱਖ ਦਾ ਕੋਈ ਧਰਮ ਹੀ ਨਹੀਂ ਹੈ, ਸਿੱਖਿਆ ਦਾ ਨਾਮ ਸਿੱਖੀ ਹੈ, ਸਿੱਖੀ ਤਾਂ ਸਿੱਖਿਆ, ਸਿੱਖਿਆ ਜਾਇਜ਼ ਹੀ ਲੈ ਲੂਗਾ,
ਉਹ ਜਿਹਾ ਉਹਨੂੰ ਗਿਆਨ ਹੋਜੂਗਾ। ਤਰ੍ਹਾਂ ਤਰ੍ਹਾਂ ਦੇ ਸਾਡੇ ਟੈਕਨੀਕਲ ਪੜ੍ਹਾਈਆਂ ਨੇ, ਜੇ ਜੀ ਕੋਈ ਸਿੱਖਿਆ ਲੈ ਲੂ ਉਹੋ ਜਿਹਾ ਹੋਜੂ। ਆ ਕੁੱਲ ਕਹਿ ਘਰ ਜਾਊਂਗੋ, ਆ ਕੁੱਲ ਕਹਿ ਘਰ ਜਾਊਂਗੋ, ਫਿਰ ਆ ਕੁੱਲ ਦੇ ਘਰ ਜਾਂਦਾ, ਫਿਰ ਕੁੱਲ ਰਹਿਤ ਹੁੰਦਾ, ਫਿਰ ਨਹੀਂ ਹਿੰਦੂ ਮੁਸਲਮਾਨ, ਅਕੁੱਲ ਹੋ ਗਿਆ, ਅਕੁੱਲ ਨਿਰੰਜਣ। ਜੇ ਅਤੀਤ ਸ਼ਬਦ ਨਾਲ ਜਿਹੜਾ ਜੁੜ ਗਿਆ, ਹੁਕਮ ਨਾਲ ਜੁੜ ਗਿਆ, ਉਹ ਸਰਬ ਵਿਆਪੀ ਹੋ ਗਿਆ, ਉਹ ਤਾਂ ਕੁੱਲ ਰਹਿਤ ਹੋ ਗਿਆ, ਨਾ ਮੁਸਲਮਾਨ ਆ, ਨਾ ਹਿੰਦੂ ਆ, ਨਾ ਈਸਾਈ ਆ, ਨਾ ਸਿੱਖ ਆ, ਕੁਛ ਵੀ ਨਹੀਂ। ਉਹ ਇੱਕੋ ਹੀ ਆ ਸਾਰੇ ਉਹਦੇ ਵਾਸਤੇ। ਉਹ ਉੱਥੇ ਆ ਕੇ ਇੱਕ ਪਿਤਾ ਇੱਕ ਸਕਿਆ ਮੁਬਾਰਕ ਬਣਦਾ, ਉਦੋਂ ਥੱਲੇ ਬਣਦਾ ਹੀ ਨਹੀਂ, ਥੱਲੇ ਮੂੰਹ ਵਾਲੇ ਕਹਿੰਦੇ ਨੇ ਹੈ ਕੋਈ ਵੀ ਨਹੀਂ, ਸਿੱਖ ਹੈਗੇ ਨੇ। ਜੇ ਇੱਕ ਪਿਤਾ ਇੱਕ ਸਿਆਮ ਕਿਆ ਮੁਬਾਰਕ ਨੇ, ਫਿਰ ਕੌਮ ਕਿਵੇਂ ਇਹਨਾਂ ਦੀ? ਨਾਲੇ ਤੁਸੀਂ ਗੁਰੂ ਦੀ ਹਾਜ਼ਰੀ 'ਚ ਕੌਮ ਕਹਿੰਦੇ ਹੋ, ਸਿੱਖ ਕੌਮ ਹੈ, ਨਾਲੇ ਕਹਿੰਦੇ ਹੋ ਇੱਕ ਪਿਤਾ ਹਮ ਇੱਕ ਸਿਆਮ ਮੁਬਾਰਕ। ਤੁਸੀਂ ਤਾਂ ਉੱਥੇ ਬੈਠ ਕੇ ਗੁਰੂ ਦੇ ਖਿਲਾਫ਼ ਬਗਾਵਤ ਕਰਤੀ ਹਾਜ਼ਰੀ 'ਚ। ਜਿਹੜੇ ਲੋਕ ਕੌਮ ਸਿੱਖ ਮੰਨਦੇ ਨੇ, ਉਹ ਗੁਰੂ ਦੀ ਹਾਜ਼ਰੀ 'ਚ ਗੁਰੂ ਦੀ ਬਾਣੀ ਤੋਂ ਖਿਲਾਫ਼ ਬਗਾਵਤ ਕਰੀ ਖੜ੍ਹੇ ਨੇ, ਬਾਗੀ ਨੇ ਉਹ। ਉਹਨਾਂ ਨੂੰ ਤਾਂ ਗੁਰਦੁਆਰੇ ਐਂਟਰੀ ਹੋਣੀ ਚਾਹੀਦੀ, ਇਹਨਾਂ ਲੋਕਾਂ ਦੀ ਛਿੱਤਰ ਮਾਰ ਕੇ ਬਾਹਰ ਕੱਢਣੇ ਚਾਹੀਦੇ ਨੇ ਪਹਿਲਾਂ ਇਹ। ਤੁਸੀਂ ਤਾਂ ਬੈਰ ਵਿਰੋਧ ਖੜਾ ਕਰਦੇ ਹੋ, ਗੁਰਬਾਣੀ ਬੈਰ ਵਿਰੋਧ ਹਟਾਉਂਦੀ ਹੈ। ਤੁਸੀਂ ਤਾਂ ਲੜਾਈ ਦੀ ਜੜ ਹੋ, ਇਹ ਲੜਾਈ ਦੀ ਜੜ ਨੇ ਲੋਕ, ਇਹਨਾਂ ਨੇ ਸਿੱਖੀ ਬਦਨਾਮ ਕੀਤੀ ਹੈ। ਇਹ ਮੱਖਣ 'ਚ ਵਾਲ ਪਏ ਹੋਏ ਨੇ ਕਾਲੇ, ਕਾਲੇ ਵਾਲਾਂ ਵਾਲੇ ਮੱਖਣ ਨੂੰ ਕੋਈ ਨਹੀਂ ਖਾਂਦਾ, ਮੱਖਣ ਬਹੁਤ ਕੀਮਤੀ ਚੀਜ਼ ਹੈ। ਇਹ ਦੁਨੀਆ ਨੇ ਮੱਖਣ ਤਿਆਗਿਆ ਕਿਉਂ ਹੋਇਆ? ਦੁਨੀਆ ਨੇ ਗੁਰਬਾਣੀ ਦਾ ਮੱਖਣ ਕਿਉਂ ਤਿਆਗਤਾ? ਵਾਲ ਫਸ ਗਏ ਵਿੱਚ, ਇਹ ਜਾਂ ਵਾਲ ਪੈ ਜਾਣ ਮੱਖਣ 'ਚ, ਜਿੰਨਾ ਮੱਖਣ ਉਹਨਾਂ ਹੀ ਵਾਲ, ਉਹ ਖਾਣ ਦੇ ਕਾਬਲ ਰਹਿ ਗਿਆ? ਇਹ ਵਾਲਾਂ ਨੂੰ ਜੋਗ ਕੇ ਬਾਹਰ ਕੱਢੋ ਪਹਿਲਾਂ। ਮੱਖਣ ਨੂੰ ਨਹੀਂ ਕੋਈ ਨਫ਼ਰਤ ਕਰਦਾ, ਵਾਲਾਂ ਕਰਕੇ ਕਰਦਾ, ਵਾਲ ਨੇ ਵਿੱਚ ਫਸੇ ਹੋਏ। ਆ ਜਿਹੜੇ ਵਾਲ ਨੇ ਨਾ ਫਸੇ ਹੋਏ ਵਿੱਚ ਮੱਖਣ ਦੇ, ਮੱਖਣ ਥੋੜ੍ਹਾ, ਵਾਲ ਜ਼ਿਆਦਾ ਨੇ, ਮੱਖਣ ਦਾ ਦੀਂਦਾ ਹੀ ਨਹੀਂ, ਵਾਲੇ ਦੀਂਦੇ ਨੇ ਹੁਣ ਤਾਂ। ਮੱਖਣ ਦੇ ਥੋ ਵੀ ਹੁਣ ਤਾਂ ਮੱਖਣ ਦੇ ਥੋ ਵੀ ਗਰੀਸ ਹੈ ਇਹਨਾਂ ਕੋਲ, ਮੱਖਣ ਕਿੱਥੇ ਹੈ? ਚਿੱਟੇ ਰੰਗ ਦੀ ਗਰੀਸ ਹੈ ਉਹ ਮੱਖਣ ਦਾ, ਤਾਂ ਇਹ ਜੇ ਸ਼ਬਦ ਸਹੀ ਵਿਚਾਰਦੇ ਫਿਰ ਮੱਖਣ, ਉਹ ਸਵਾਦ ਵੀ ਗਰੀਸ ਵਰਗਾ ਹੀ ਹੈ ਇਹਨਾਂ ਦੇ। ਉਹ ਜਿਹੜਾ ਆਉਂਦਾ ਨਾ ਟੀਕੇ, ਉਹ ਜੋ ਕੀ ਸਵਾਦ ਆਇਆ ਗਰੀਸ ਵਾਲਾ ਆਇਆ, ਲੋਕ ਉਹ ਵੀ ਛੱਡ ਗਏ, ਉਹ ਨਿਆਣੇ ਹੀ ਛੱਡ ਗਏ ਸਾਡੇ ਸੁਣਨਾ, ਉਹ ਬਾਣੀ ਗੱਲ ਸੁਣਨੀ ਉਹ ਛੱਡ ਗਏ। ਉਹ ਸਾਖੀਆਂ ਨੇ ਨਿਰਾ ਹੀ ਗਰੀਸ ਦੇ ਦਿੱਤਾ, ਗੁਰਬਾਣੀ ਤਾਂ ਵਿਚਾਰੀ ਹੋਈ ਨਹੀਂ। ਜੇ ਗੁਰਬਾਣੀ ਦੇ ਅਰਥ ਵਿਚਾਰੇ, ਉਹ ਗਰੀਸ ਬਣਾ ਦਿੱਤਾ। ਉਹ ਜਿਹੜੀ ਮਸ਼ੀਨ ਹੈ ਨਾ ਭਾਈ ਗੁਰਦਾਸ ਵਾਲੀ, ਉਹ ਗਰੀਸ ਬਣਾ ਦਿੰਦੀ ਹੈ, ਜੋ ਜੀ ਮੱਖਣ ਪਾ ਦਈਏ ਦੋ ਪਾਸੇ ਗਰੀਸ ਨਿਕਲ ਜਾਂਦਾ ਜਾ ਕੇ। ਜਦ ਭਾਈ ਗੁਰਦਾਸ ਦੀਆਂ ਬਾਣਾ ਬਾਰਾਂ ਦੇ ਨਾਲ ਬਾਣੀ ਵਿਚਾਰਦੇ ਨੇ, ਉਹ 'ਚ ਗਰੀਸ ਜ਼ਿਆਦਾ, ਮੱਖਣ ਦੇ ਵਿੱਚ ਪਾ ਵੀ ਦਈਏ ਥੋੜ੍ਹਾ ਜਿਹਾ, ਉਹ ਗਰੀਸ ਦੇ ਵਿੱਚ ਰਲ ਕੇ ਬਾਹਰ ਚਲਾ ਜਾਂਦਾ, ਉਹ ਬਾਹਰ ਜਾ ਕੇ ਗਰੀਸ ਬਣ ਜਾਂਦਾ, ਉਹਨੂੰ ਕੌਣ ਖਾਂਦਾ? ਇਹ ਮਸ਼ੀਨਾਂ ਬੜੀਆਂ ਇਹਨਾਂ ਨੇ ਵਧੀਆ ਵਧੀਆ ਤਿਆਰ ਕੀਤੀਆਂ ਨੇ, ਉਹ ਪਤਾ ਨਹੀਂ ਕਿਹਨੇ ਤਿਆਰ ਕੀਤੀ ਹੈ ਮਸ਼ੀਨ, ਚਲਾਉਣੇ ਵਾਲੇ ਜਿਹੜੇ ਉਹ ਪਤਾ ਲੱਗ ਗਿਆ ਉਹਨਾਂ ਨੂੰ ਵੈਸੇ, ਵੀ ਅਸੀਂ ਜੋ ਕਰਦੇ ਹਾਂ ਗੱਲ ਫੜੀ ਗਈ ਸਾਡੀ ਬਾਹਰ ਆ ਗਈ। ਹਾਂਜੀ, ਰਹਾਉ ਇੜਾ ਪਿੰਗਲਾ ਔਰ ਸੁਖਮਨਾ ਪੌਨੇ ਬੰਦ ਰਹਾਉਂਗੋ। ਇੜਾ ਪਿੰਗਲਾ ਔਰ ਸੁਖਮਨਾ, ਇੜਾ ਪਿੰਗਲਾ ਦੋ ਨਾਲਾਂ ਨੇ, ਕੰਨਾਂ ਸੱਜੇ ਖੱਬੇ ਕੰਨ ਦੇ ਜੋ ਕੋਲ ਦੀ ਜੋਗੀ ਵਾਲੀਆਂ ਨੇ, ਇੜਾ ਪਿੰਗਲਾ, ਇੜਾ ਪਿੰਗਲਾ ਔਰ ਸੁਖਮਨਾ ਉਹਨਾਂ ਦੀਆਂ ਹੋਣਗੀਆਂ, ਸਾਡੇ ਕੋਲ ਇੜਾ ਪਿੰਗਲਾ ਚੇਤਾਰ ਮੰਨਦੇ ਦੋਏ ਬਸ। ਜਿਹੜਾ ਮਾਇਆ ਦਾ ਪ੍ਰਭਾਵ ਹੈ ਉਹ ਜਿਹੜਾ ਦੋਵੇਂ ਅੰਕ, ਇੱਕ 'ਚ ਹਾਂ ਇੱਕ 'ਚ ਮਾਇਆ, ਜਿੰਨਾ ਚਿਰ ਦੋਹਾਂ 'ਚ ਵਿਰੋਧਾ ਭਾਸ ਹੈ ਨਾ ਚਿੱਤਰ ਮਨ ਦੇ ਵਿੱਚ, ਜਿੰਨਾ 'ਚ ਇਹ ਜਿਹੜਾ ਪਿੰਗਲਾ ਉਹ ਨਜ਼ਰ ਨੇ ਦੋਵੇਂ। ਔਰ ਸੁਖਮਨਾ, ਜਿੰਨਾ ਚਿਰ ਮਨ ਔਰ ਚਿੱਤ ਦੀ ਵਿਚਾਰਧਾਰਾ ਅੱਡੋ ਅੱਡ ਹੈ ਦੋਹਾਂ ਦੀ, ਨਹੀਂ ਮਿਲਦੀ ਦੋਹਾਂ ਦੀ ਵਿਚਾਰਧਾਰਾ, ਅੰਦਰ ਝਗੜਾ ਹੈ, ਉਨਾ ਚਿਰ ਇੱਕ ਜਿਹੜਾ ਇੱਕ ਪਿੰਗਲਾ। ਔਰ ਸੁਖਮਨਾ, ਔਰ ਸੁਖਮਨਾ, ਸੁਖਮਨਾ ਕੀ ਹੈ? ਸੁਖਮਨਾ ਤਾਂ ਗੁਰਮਤਿ ਹੈ, ਇੱਕ ਤੀਜੀ ਵੀ ਹੈ ਵਿੱਚ ਬੁੱਧੀ, ਜਾਂ ਦੋ ਲੜਦੇ ਨੇ ਇੱਕ ਵਿਚਾਲੇ ਵੀ ਚੀਜ਼ ਹੈ,
वो दोहां दा फैसला करदी है बुद्धि। दो जवाक लड़दे ने भाई भाई तो फैसला तो मां ने ही करना, कौन ठीक है कौन गलत है। पौने बंद रहूंगो, पौने बंद रहूंगो, फिर मन जिहड़ा पवणा ना मन नूं ही बंधना पऊगा। मन जिहड़ा है मन दे ही नथ पाउणी पैणी है, पौण नूं बंधना पऊगा, मन नूं बंधना पऊगा, मन नूं कदे ना बंधना पऊगा। फिर चित्त अर बुद्धि इकट्ठे होके मन दा इलाज करदे ने। ज्ञान का बद्दा मन रहे, मन समझाउणा पऊगा। फिर जे लड़ाई झगड़ा मिटाउणा है बुद्धि ने अकल ने चित्त अर मन दा, तां एक ज्ञान ऐसा है गुरमत दा जिहदे नाल मन नूं मनाउणा पऊगा। चित पहले चित्त नूं मनाउणा पऊ, पहला मन तां मनूं जे पहला इहनूं चित्त मन लूगा। असल च जे चित्त नहीं ना मनदा इह ज्ञान नूं, मनदा तां रौला ही नहीं। जिन्हां ने झगड़ा मिटाउणा है जद ओह सच नूं नहीं मनदे, इंसाफ नूं नहीं मनदे, हक ते नहीं आउंदे। दुए तां हैगे ही ना झगड़ालू, ओह तां चाहुंदे ही ना भी इह आउण ना, असीं तां आउणा नहीं। पहला चित्त नूं मनना पऊगा, बुद्धि दी गल गुरु दी गल, फिर मन नूं दोए मनाउणगे तां मन मन सकदा है, वरना मन नहीं मनना। वह तो पहले ही मनने को तैयार ही नहीं है। पौने बंद रहूंगो, मन नूं बन के तां टिकाओ है, रहाउणा टिकना। मन जिन्ना चिर काबू नहीं आउंदा टिकाओ संसार च नहीं है। पौने बंद रहूंगो, मन नूं बन के रखांगे। जिन्ना चिर मन बन्निया होया उन्ना चिर ਉਹਨਾਂ ਚਿਰ ਜ਼ਿੰਦਗੀ ਹੈ, ਜਦ ਮਨ ਖੁੱਲ੍ਹ ਗਿਆ ਉਦੋਂ ਹੀ ਮੌਤ ਹੈ। ਮਨ ਨੂੰ ਬੰਨ ਕੇ ਰੱਖਾਂਗੇ, ਮਨ ਨੂੰ ਬੰਨ ਕੇ ਹੀ ਰੱਖਣਾ ਪਊਗਾ। ਗਿਆਨ ਕਾ ਬੱਦਾ ਬਣ ਰਿਹਾ, ਬੁੱਧੀ ਔਰ ਚਿੱਤ ਮਿਲ ਕੇ ਗੁਰਮਤਿ ਦੇ ਗਿਆਨ ਨਾਲ ਇਹਨੂੰ ਬੰਨ ਲੈਣਗੇ, ਫਿਰ ਟਿਕਾ ਰਹੂਗਾ ਅੰਦਰ। ਹਾਂ, ਚੰਦ ਸੂਰਜ ਦੋਏ ਸਮ ਕਰ ਰੱਖੂੰ, ब्रह्म ज्योत मिल जाऊंगो। बुद्धि कह रहे बोल रही है, चंद सूरज, सूरज चित्त है, चंद मन है, दोहां नूं बराबर समझदी हां मैं, सम कर रखूं। दो इको जे ने, ये नहीं है भी उस सूरज की मैं तरफदारी करनी है। तरफदारी किसे दी, सच की गल जिहदा कसूर है उहनूं कह देना भी तेरा कसूर है, तेरा है। सम कर रखूं, ब्रह्म ज्योत मिल जाऊंगो, तां ब्रह्म ज्योत दे विच मिलूं मैं इहनां नूं लै के, तां दोए राजी रहणगे, तां दोए मेरे ते भरोसा करनगे। जे मैं एक दी तरफदारी करूं दूए ने नहीं भरोसा करना। चंद सूरज दोए समकर रखूं, ब्रह्म ज्योत मिल जाऊंगो। दोहां दी ज्योत इक हो जू फिर, इहनां दी ब्रह्म दोहां दी इको ज्योत हो जू। तीर्थ देखना जल मैं पैसू, ब्रह्म दी सताऊंगो। ब्रह्म दी ज्योत पूर्ण हो जूगी फिर, चाचे तर मन कट्ठे होणगे, ब्रह्म ज्योत मिल जाऊंगो। ब्रह्म दे नाल मन ज्योत स्वरूप मिल गया ना, मन तो ज्योत है। ब्रह्म दी ज्योत पूर्ण होगी, पूर्ण ब्रह्म हो गया हुण, ज्योत घट सी ना, ज्योत पूरी हुई पूर्ण ब्रह्म हो गया। ज्योत पूरी हुई फैल गई, जिहड़ा काम एरिया सी भरम सी दूर हो गया। मन विच भरम सी, मन विच भरम सी, जद मने लीन हो गया मन दा भरम दूर हो गया। ज्योत मने, मन जितों सूरज दे विच मन समा गया, जिथे आके जिथे मन सी चानण कर रहा उत्थे सूरज आ गया, तो मन दा प्रभावहीन हो गया। मन दा तां रोशनी उत्थे ही है। चंद्रमा और सूरज दोए इकट्ठे ने, जद चंद्रमा भी आकाश पूरा है, सूरज भी पूरा है, इतों ज़्यादा फिर ज्योत नहीं हो सकती हूँ, इतों ज़्यादा ज्योत नहीं हो सकती, पूर्ण ब्रह्म है फिर। हाँ जी, तीर्थ देखना जल मैं पैसूं, जी जंतना सताऊंगो। मैं तीर्थ देख लिया भी इतने तीर्थ है, इतने मैं नहाना चाहिए, तीर्थ पानी बहुत थोड़ा है, कई तीर्थ पानी थोड़ा होंदा,
ਦਰਿਆ ਨਹੀਂ ਹੁੰਦੇ ਅਤੇ ਜੀ ਜਨਤਾ ਨੂੰ ਵਿਪਤਾ ਪੈ ਜਾਂਦੀ ਉੱਥੇ ਨਹਾਉਣ ਵੇਲੇ ਲੋਕਾਂ ਨੂੰ ਜੀ ਜਨਤਾ ਨਾਲ ਸਤਾਵਾਂਗੋ ਮੈਨੂੰ ਨਹੀਂ ਲੋੜ ਹੈ ਤੀਰਥਾਂ 'ਤੇ ਜਾ ਕੇ ਨਾ ਵਿੱਚ ਜਲ ਦੇ ਵਿੱਚ ਬੈਠਣ ਦੀ ਮੈਂ ਜੀ ਜਨਤਾ ਕਰਨੇ ਜਿਹੜੇ ਤੀਰਥ ਦੇ ਵਿੱਚ ਨੇ ਜਿਹੜੇ ਪਾਣੀ ਵਾਲੇ ਜਾਨਵਰ ਤੀਰਥ 'ਤੇ ਜਿਹੜੇ ਮੇਲੇ ਲਾਉਂਦੇ ਤੇ ਉਹਨਾਂ ਦੇ ਖਿਲਾਫ਼ ਬੋਲ ਗਿਆ ਤੁਸੀਂ ਛੋਟੇ ਛੋਟੇ ਛੱਪੜਾਂ ਸਰੋਵਰਾਂ ਦੇ ਵਿੱਚ ਜਾ ਕੇ ਇੰਨੀ ਪਬਲਿਕ ਇਕੱਠੀ ਹੋ ਕੇ ਜੀ ਜੰਤ ਨੂੰ ਸਤਾਉਂਦੇ ਹੋ ਜਾ ਕੇ ਇਹਨੂੰ ਬੰਦ ਕਰੋ ਤੀਰਥਾਂ ਨੂੰ ਕੀ ਬਕਵਾਸ ਹੈ ਕੀ ਨਿਕਲਦਾ ਇਹਦੇ ਵਿੱਚੋਂ ਉਹ ਕਹਿ ਰਿਹਾ ਹੈ ਉਹ ਨਿਕਲਦਾ ਵੀ ਕੁਛ ਨਹੀਂ ਹਾਂ ਹਜ਼ਾਰ ਹਜ਼ਾਰ ਆਦਮੀ ਮਰ ਜਾਂਦਾ ਜਾ ਕੇ ਤੀਰਥਾਂ 'ਤੇ ਬਿਮਾਰ ਹੋ ਕੇ ਆ ਜਾਂਦੇ ਨੇ ਬਹੁਤ ਸਾਰੇ ਆਦਮੀ ਸਰਕਾਰ ਨੂੰ ਉੱਥੇ ਇੰਨਾ ਕੁਛ ਇੰਤਜ਼ਾਮ ਕਰਨਾ ਪੈਂਦਾ ਸਰਕਾਰ ਵੀ ਨਹੀਂ ਕਹਿੰਦੀ ਕੁਛ 68 ਤੀਰਥ ਗੁਰੂ ਦਿਖਾਏ ਘਟ ਹੀ ਭੀਤਰ ਨਹਾਉਂਗੋ 68 ਤੀਰਥ ਗੁਰੂ ਦਿਖਾਏ ਗੁਰੂ ਨੇ 68 ਤੀਰਥ ਅੰਦਰੇ ਦਿਖਾਤੇ ਮੈਂ ਤਾਂ ਅੰਦਰੇ ਹੀ ਨਹਾਉਣ ਲੈਂਦਾ 68 ਤੀਰਥ ਗੁਰੂ ਜਿਹੜਾ ਮੇਰੇ ਕੋਲ ਗਿਆਨ ਹੈ ਨਾ ਪੂਰੀ ਰੋਸ਼ਨੀ ਮੈਨੂੰ 68 ਤੀਰਥ ਅੰਦਰੇ ਹੀ ਲੱਗਦੇ ਨੇ ਉਹ ਬਾਹਰਲੇ ਤੀਰਥ ਨਾਲ ਮਨ ਦਾ ਇਸ਼ਨਾਨ ਕਰਨਾ ਮਨ ਦਾ ਮਨ ਤਾਂ ਗਿਆਨ ਨਾਲ ਧੋਣਾ ਹੈ ਘੱਟ ਹੀ ਭੀਤਰ ਨਹਾਉਂਗੋ ਮੈਂ ਤਾਂ ਅੰਦਰ ਹੀ ਆਪਣਾ ਮਨ ਨੂੰ ਸਾਫ਼ ਕਰੀ ਜਾਂਦਾ ਅਤੇ ਬਾਹਰਲੀ ਸਫਾਈ ਜਿਹੜੀ ਸਰੀਰ ਦੀ ਹੈ ਉਹ ਜਿਹੜਾ ਪਾਣੀ ਜਿੱਥੇ ਇਹ ਨਹਾਉਂਦੇ ਨੇ ਉਹ ਤਾਂ ਵੈਸੇ ਹੀ ਗੰਦਾ ਹੈ ਜੋ ਪਾਣੀ 'ਚ ਨਹਾ ਵੀ ਲਈਏ ਚੰਗੇ ਪਾਣੀ ਨਾਲ ਖੂਹ 'ਤੇ ਫਿਰ ਨਹਾਉਣਾ ਪੈਂਦਾ ਆ ਕੇ ਮੈਂ ਤਾਂ ਘੱਟ ਹੀ ਭੀਤਰ ਅੰਦਰ ਹੀ ਨਾ ਇਸ਼ਨਾਨ ਕਰ ਰਿਹਾ ਮੈਨੂੰ ਲੋੜ ਨਹੀਂ ਬਾਹਰ ਨਹਾਉਣ ਦੀ ਹਾਂ ਪੰਚ ਸਹਾਈ ਜਨ ਕੀ ਸੋਭਾ ਭਲੋ ਭਲੋਣਾ ਕਹਾਵੂੰਗੋ ਪੰਚ ਸਹਾਈ ਜਨ ਕੀ ਸੋਭਾ ਅਤੇ ਜਿਹੜੇ ਪੰਚ ਸਹਾਈ ਹੈ ਜਿੱਥੇ ਦੋਏ ਪੰਚ ਨੇ ਸਹਾਈ ਰਹਿਣ ਮਾਇਆ ਲੋਕਾਂ ਦੀ ਸਹਾਇਤਾ ਕਰਨ ਦੂਏ ਦੀ ਸਹਾਇਤਾ ਕਰੇ ਸਹਾਈ ਉਹ ਹੈ ਜਿਹੜਾ ਦੂਏ ਦੀ ਸਹਾਇਤਾ ਕਰੇ ਆਪ ਤਾਂ ਪਹਾੜ ਚੜ੍ਹਦਾ ਵੀ ਹੈ ਚੜ੍ਹ ਰਿਹਾ ਦੂਏ ਦਾ ਵੀ ਕੁਛ ਬਾਂਹ ਫੜ ਕੇ ਉਹਨੂੰ ਕਹੇ ਸਹਾਰਾ ਦੇਵੇ ਆਪ ਤਾਂ ਗੁਰਮਤਿ ਦਾ ਗਿਆਨ ਲੈ ਹੀ ਰਿਹਾ ਦੂਏ ਨੂੰ ਵੀ ਸਹਾਰਾ ਦੇ ਕੇ ਸਮਝਾਵੇ ਜਾਣ ਕੀ ਸੋਭਾ ਭਲੋ ਭਲੋ ਜਿਹੜਾ ਆਪ ਸਹਾਈ ਹੁੰਦਾ ਹੈ ਉਹ ਜਾਣ ਹੈ ਉਹਦੀ ਸੋਭਾ ਹੈ ਜੇ ਕੋਈ ਗਿਆਨਵਾਨ ਆਦਮੀ ਦੂਸਰੇ ਨੂੰ ਗਿਆਨ ਦੇਣ ਦੇ ਵਿੱਚ ਉਹਦੀ ਮਦਦ ਕਰਦਾ ਹੈ ਉਹਦੀ ਸੋਭਾ ਹੁੰਦੀ ਹੈ ਉਹ ਸੋਭਾ ਦਾ ਪਾਤਰ ਹੈ ਭਲੋ ਭਲੋ ਨਾ ਕਹਾਵੂੰਗੋ ਸੋਭਾ ਜ਼ਰੂਰ ਹੁੰਦੀ ਹੈ ਪਰ ਉਹਨੂੰ ਇੱਛਾ ਨਹੀਂ ਹੋਣੀ ਚਾਹੀਦੀ ਮੈਨੂੰ ਕੋਈ ਭਲਾ ਕਹੇ ਇਹ ਗੱਲ ਠੀਕ ਹੈ ਸੱਚੇ ਮਾਰਗ ਚੱਲਦਿਆਂ ਉਸਤ ਕਰੇ ਜਹਾਨ ਇਹ ਗੱਲ ਠੀਕ ਹੈ ਆਪਣੀ ਜਗ੍ਹਾ ਪਰ ਉਹਨੂੰ ਭਲਾ ਕਹਾਉਣ ਦੀ ਇੱਛਾ ਨਹੀਂ ਹੋਣੀ ਚਾਹੀਦੀ ਭਲੋ ਭਲੋ ਨਾ ਕਹਾਵੂੰਗੋ ਉਹ ਇੱਛਾ ਨਹੀਂ ਹੋਣੀ ਚਾਹੀਦੀ ਉਹਦੇ ਅੰਦਰ ਇਹ ਇੱਛਾ ਵੀ ਮਾੜੀ ਹੈ ਇੱਛਾ ਵੀ ਹਉਮੈਂ ਪੈਦਾ ਕਰ ਦੂਗੀ ਮੈਂ ਸੁਭ ਮੈਂ ਦੂਜਿਆਂ ਨੂੰ ਕਰ ਰਿਹਾ ਨਾ ਖੁਦ ਦੂਜਿਆਂ ਨੂੰ ਗਿਆਨ ਕਰਾ ਰਿਹਾ ਇਹ ਸੋਭਾ ਕਰਦੇ ਨੇ ਲੋਕ ਕਰੀ ਜਾਣ ਪਰ ਮੇਰੇ ਅੰਦਰ ਸੋਭਾ ਦੀ ਇੱਛਾ ਨਹੀਂ ਹੈ ਭਲਾ ਭਲਾ ਨਾ ਕਹਾਵੂੰਗੋ ਮੈਂ ਭਲਾ ਕਹਾਉਣ ਵਾਸਤੇ ਨਹੀਂ ਇਹ ਕੰਮ ਕਰ ਰਿਹਾ ਭਲਾ ਲੋਕ ਕਹੀ ਜਾਂਦੇ ਨੇ ਮੈਂ ਤਾਂ ਕੰਮ ਕਰ ਰਿਹਾ ਕੰਮ ਪਰਮੇਸ਼ਰ ਦਾ ਲਾਇਆ ਹੋਇਆ ਉਹ ਮੂਰਖ ਕਾਰੇ ਲਾਇਆ ਭਾਈ ਦੂਜਿਆਂ ਨੂੰ ਵੀ ਸਮਝਾ ਬਾਈ ਮੈਨੂੰ ਭਲਾ ਕਹਾਉਣ ਦਾ ਜਿਹੜੀ ਹੈ ਉਹ ਇੱਛਾ ਨਹੀਂ ਮੇਰੇ ਅੰਦਰ ਹੈ ਭਲਾ ਭਲਾ ਨਾ ਕਹਾਵਾਂ ਕਹੇ ਚਿਤ ਹਰ ਸਿਉਂ ਰਾਤਾ ਸੁਣ ਸਮਾਧ ਸਮਾਉਂਗੋ ਨਾਮਾ ਕਹੇ ਚਿਤ ਹਰ ਸਿਉਂ ਰਾਤਾ ਨਾਮਾ ਕਹਿੰਦਾ ਮੇਰੇ ਅੰਦਰ ਹਰ ਹੈ ਮੇਰਾ ਚਿੱਤ ਤਾਂ ਉਹਦੇ ਨਾਲ ਜੁੜਿਆ ਹੋਇਆ ਉਹਦੇ ਨਾਲ ਹੈ ਮੈਨੂੰ ਬਾਹਰਲੇ ਲੋਕਾਂ ਨਾਲ ਕੋਈ ਵਾਸਤਾ ਨਹੀਂ ਸੁਣ ਸਮਾਧ ਸਮਾਉਂਗੋ ਮੈਂ ਤਾਂ ਸੁਣ ਮਨ ਸੁਣਨਾ ਮੇਰਾ ਸੁਣ ਸਮਾਧ ਸਮਾਉਂਗੋ ਸਮਾਉਂਗੋ ਮੈਂ ਸੁਣ ਹੋ ਕੇ ਉਹਦੇ ਆਪਣੇ ਹਰ ਦੇ ਵਿੱਚ ਹੀ ਸਮਾਇਆ ਹੋਇਆ ਉਹਦੇ ਵਿੱਚ ਹੀ ਸਮਾ ਜਾਣਾ ਚੁੱਪ ਕਰਕੇ ਜਾਂ ਮੈਂ ਚੁੱਪ ਕਰੂੰਗਾ ਨਾ ਤਾਂ ਮੈਂ ਉਹਦੇ ਹੀ ਸਮਾਜੂੰਗਾ ਜਿੰਨਾ ਚਿਰ ਬੋਲਦਾ ਉਹਦਾ ਬੁਲਾਇਆ ਬੋਲਦਾ ਜਿੰਨਾ ਚਿਰ ਬੋਲਦਾ ਉਹਦਾ ਹੀ ਬੁਲਾਇਆ ਬੋਲਦਾ ਉਨਾ ਚਿਰ ਮੈਨੂੰ ਭਲਾ ਕਹਾਉਣ ਦੀ ਇੱਛਾ ਨਹੀਂ ਉਹਦਾ ਡਿਊਟੀ ਹੈ ਬੁਲਾਇਆ ਬੋਲਦਾ ਰਾਗ ਵੀ ਬਲਾਵਲ ਸੀ ਨਾ ਰਾਗ ਵੀ ਬਲਾਵਲ ਸੀ ਨਾ ਰਾਮ ਕਲੀ ਹੈ ਬਲਾਵਲੇ ਚੱਲਣਾ ਉਹਦੇ ਬਾਅਦ ਹੁਣ ਬੁਲਾਇਆ ਬੋਲਦਾ ਨਾ ਬਲਾਵਲ ਤੇ ਬਾਅਦ ਦੀ ਗੱਲ ਹੈ ਨਾ
ਉਹ ਬੁਲਾਵਲੇ ਚੱਲੂਗਾ, ਬੁਲਾਏ ਬੋਲੂਗਾ, ਰਾਗ ਚਾਹੇ ਕੋਈ ਬਦਲਦਾ ਹੈ। ਰਾਮਕਲੀ ਦਾ ਤਾਂ ਹੈ, ਰਾਮ ਦੀ ਗੱਲ ਹੈ ਇਹਦੇ 'ਚ, ਬੁਲਾਇਆ ਹੀ ਬੋਲੂ ਇਹ ਤੋਂ ਬਾਅਦ ਹੁਣ ਉੱਪਰ। ਹਾਂਜੀ।